ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ। ਜਿਵੇਂ ਕਿ ਵਿਗਿਆਨਿਕ ਸਾਹਿਤ ਦੇ ਵਿੱਚ ਦੱਸਿਆ ਗਿਆ ਹੈ ਕਿ ਜਲਵਾਯੂ ਪਰਿਵਰਤਨ ਨਾ ਸਿਰਫ ਵਾਤਾਵਰਣ ਨੂੰ ਵਿਗਾੜਦਾ ਹੈ, ਕੁਦਰਤੀ ਸਰੋਤਾਂ ਨੂੰ ਘਟਾਉਂਦਾ ਹੈ, ਸਿਹਤ ਦੇ ਮੁੱਦਿਆਂ ਨੂੰ ਵਧਾਉਂਦਾ ਹੈ ਤੇ ਜੀਵਨ ਪੱਧਰ 'ਚ ਕਮੀ ਆਉਂਦੀ ਹੈ, ਬਲਕਿ ਸਰੋਤ ਦੀ ਘਾਟ ਦੇ ਕਾਰਨ ਭਵਿੱਖ ਵਿੱਚ ਅਸਮਾਨਤਾਵਾਂ ਨੂੰ ਵਧਾਉਣ ਤੇ ਹਥਿਆਰਬੰਦ ਟਕਰਾਅ ਪੈਦਾ ਕਰਨ ਦੀ ਵੀ ਬਹੁਤ ਸੰਭਾਵਨਾ ਹੈ। ਵਾਤਾਵਰਣ ਦੇ ਵਿਗਾੜ ਦੇ ਨਤੀਜਿਆਂ ਨੂੰ ਘਟਾਉਣ ਦੇ ਲਈ ਉਹਨਾਂ ਨੂੰ ਪੂਰੀ ਤਰ੍ਹਾਂ ਰੋਕਣ ਦੇ ਵਿੱਚ ਹੁਣ ਬਹੁਤ ਦੇਰ ਹੋ ਚੁੱਕੀ ਹੈ। ਰਾਸ਼ਟਰੀ ਨੀਤੀਆਂ, ਮੁਫਤ ਵਪਾਰ ਸਮਝੌਤੇ, ਬੁਨਿਆਦ, ਇਹ ਸਭ ਨੂੰ ਬਦਲਿਆ ਜਾਣਾ ਚਾਹੀਦਾ। ਪਰ ਹੁਣ ਇਸ ਦੇ ਅਸੀਂ ਨਤੀਜੇ ਦੇਖ ਰਹੇ ਹਾਂ, ਲਗਾਤਾਰ ਨਤੀਜੇ ਦੇਖ ਰਹੇ ਹਾਂ। ਕਦੇ ਅੱਗਾਂ ਲੱਗ ਜਾਂਦੀਆਂ ਨੇ, ਕਦੇ ਹੜ੍ਹ ਆ ਜਾਂਦੇ ਨੇ। ਹੁਣ ਇਸੇ ਦਰਮਿਆਨ ਐਤਵਾਰ ਨੂੰ ਆਏ ਤੇਜ਼ ਮੀਂਹ ਦੇ ਕਾਰਨ ਤਾਜ਼ਾ ਮੀਂਹ ਆਇਆ, ਤੇਜ਼ ਮੀਂਹ ਆਇਆ ਤੇ ਵੈਨਕੂਵਰ ਤੋਂ ਲਗਭਗ 125 ਕਿਲੋਮੀਟਰ ਦੂਰ ਇੱਕ ਸ਼ਹਿਰ ਐਗਜ਼ਿਸ ਦੇ ਕੋਲ ਹਾਈਵੇ 7 ਉੱਤੇ ਜ਼ਮੀਨ ਖਿਸਕ ਗਈ ਹੈ। BC ਵਿੱਚ ਵੀਕਐਂਡ ਦੇ ਦੌਰਾਨ ਆਏ ਤੇਜ਼ ਮੀਂਹ ਦੇ ਨਾਲ ਹਾਈਵੇਜ਼ ਤੇ ਫਸੇ ਦਰਜਨਾਂ ਲੋਕਾਂ ਨੂੰ ਹੈਲੀਕਾਪਟਰ ਰਾਹੀਂ ਬਾਹਰ ਕੱਢਿਆ ਜਾ ਰਿਹਾ ਹੈ। ਅਜੇ ਵੀ ਲੋਕਾਂ ਨੂੰ ਇਵੈਕੂਏਟ ਕੀਤਾ ਜਾ ਰਿਹਾ ਹੈ। ਸੋਮਵਾਰ ਨੂੰ ਵੀ ਅਸੀਂ ਦੇਖਿਆ ਕਿੰਨੀਆਂ ਤੇਜ਼ ਹਵਾਵਾਂ ਚੱਲੀਆਂ, ਕਿੰਨਾ ਤੇਜ਼ ਮੀਂਹ ਆਇਆ। ਐਤਵਾਰ ਨੂੰ ਆਏ ਇਸ ਤੇਜ਼ ਮੀਂਹ ਦੇ ਦੌਰਾਨ ਵੈਨਕੂਵਰ ਤੋਂ ਲਗਭਗ 125 ਕਿਲੋਮੀਟਰ ਦੂਰ ਸ਼ਹਿਰ ਦੇ ਵਿੱਚ ਜ਼ਮੀਨ ਖਿਸਕੀ। BC ਦੇ ਦੱਖਣੀ ਤੱਟ ਤੇ ਲਗਾਤਾਰ 2 ਦਿਨ ਪਏ ਭਾਰੀ ਮੀਂਹ ਤੋਂ ਬਾਅਦ ਤੇਜ਼ ਹਵਾਵਾਂ ਨੇ ਵੀ ਦਸਤਕ ਦਿੱਤੀ ਸੀ। BC ਦੇ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਰਨਵਰਥ ਨੇ ਕਿਹਾ ਕਿ ਭਾਵੇਂ ਹਾਲਾਤ ਮੁਸ਼ਕਿਲ ਨੇ, ਪਰ ਖੋਜ ਤੇ ਬਚਾਅ ਅਮਲੇ ਨੂੰ ਲਾਮਬੱਧ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਵਾਹਨਾਂ ਵਿੱਚ ਫਸੇ ਲੋਕਾਂ ਤੱਕ ਜਿੰਨੀ ਜਲਦੀ ਸੰਭਵ ਹੋ ਸਕੇ ਸੁਰੱਖਿਅਤ ਢੰਗ ਨਾਲ ਮਦਦ ਪਹੁੰਚਾਈ ਜਾ ਰਹੀ ਹੈ। BC ਵਿੱਚ ਕੁਝ ਦਿਨ ਪਏ ਲਗਾਤਾਰ ਮੀਂਹ ਦੇ ਨਾਲ ਹਾਲਾਤ ਹੜ੍ਹ ਵਰਗੇ ਬਣ ਗਏ। ਸੂਬੇ ਦੇ ਕੁਝ ਹਿੱਸਿਆਂ ਦੇ ਵਿੱਚ 2 ਦਿਨਾਂ ਦੇ ਦੌਰਾਨ 252 ਮਿਲੀਮੀਟਰ ਤੱਕ ਬਾਰਿਸ਼ ਹੋਈ ਹੈ। ਦੱਖਣੀ BC ਵਿੱਚ ਮੀਂਹ, ਬਰਫ਼ਬਾਰੀ, ਤੂਫਾਨ ਤੇ ਤੇਜ਼ ਹਵਾ ਦੀਆਂ ਚੇਤਾਵਨੀਆਂ ਲਾਗੂ ਹੈ। ਇੱਕ ਪ੍ਰੈਸ ਵਾਰਤਾ ਦੇ ਦੌਰਾਨ ਸੂਬੇ ਦੇ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਰਨਵਰਥ ਨੇ ਕਿਹਾ ਕਿ ਹੜ੍ਹਾਂ ਨੇ ਕਈ ਭਾਈਚਾਰਿਆਂ ਦੇ ਵਿੱਚ ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਜਾਣ ਦੇ ਲਈ ਮਜਬੂਰ ਕੀਤਾ। ਕਈ ਇਲਾਕਿਆਂ ਦੇ ਵਿੱਚ ਹਫੜਾ-ਦਫੜੀ ਤੋਂ ਬਾਅਦ ਇੱਕ ਮੌਤ ਦੀ ਵੀ ਪੁਸ਼ਟੀ ਹੋਈ ਹੈ। ਵੈਨਕੂਵਰ ਤੋਂ ਲਗਭਗ 180 ਕਿਲੋਮੀਟਰ ਦੂਰ ਮੈਰਿਟ ਸ਼ਹਿਰ ਦੇ ਵਸਨੀਕਾਂ ਨੂੰ ਸੋਮਵਾਰ ਨੂੰ ਸ਼ਹਿਰ ਖਾਲੀ ਕਰਨ ਦਾ ਹੁਕਮ ਦੇ ਦਿੱਤਾ ਗਿਆ ਸੀ ਤੇ ਸ਼ਹਿਰ ਦੇ ਅਧਿਕਾਰੀਆਂ ਨੇ ਸ਼ਹਿਰ ਦੇ ਮਿਊਨਿਸਪਲ ਵੇਸਟ ਵਾਟਰ ਟ੍ਰੀਟਮੈਂਟ ਪਲਾਂਟ ਫੇਲ ਹੋਣ ਬਾਰੇ ਵੀ ਜਾਣਕਾਰੀ ਦਿੱਤੀ। ਪੱਤੇ ਫਸ ਰਹੇ ਨੇ ਕਿਉਂਕਿ ਪਤਝੜ ਦਾ ਮੌਸਮ ਲੰਘ ਰਿਹਾ ਹੈ। ਹੁਣ ਅਸੀਂ ਵਿੰਟਰ ਦੇ ਵੱਲ ਵਧ ਰਹੇ ਹਾਂ ਤੇ ਪੱਤੇ ਜਦੋਂ ਵਾਟਰ ਵੇਸਟ ਟ੍ਰੀਟਮੈਂਟ ਪਲਾਂਟ ਦੇ ਵਿੱਚ ਫਸ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਫੇਲ ਹੋ ਜਾਂਦੇ ਨੇ। ਇਸ ਵਿੱਚ ਪਾਣੀ ਅੱਗੇ ਨਹੀਂ ਜਾ ਸਕਦਾ। ਸ਼ਹਿਰ ਨਿਵਾਸੀਆਂ ਨੂੰ ਆਪਣੇ ਘਰਾਂ ਦੇ ਵਿੱਚ ਪਾਣੀ ਦੀ ਵਰਤੋਂ ਨਾ ਕਰਨ ਲਈ ਕਿਹਾ ਗਿਆ ਸੀ। ਸਿਟੀ ਵੱਲੋਂ ਸ਼ਹਿਰ ਛੱਡਣ ਵਾਲੇ ਨਿਵਾਸੀਆਂ ਲਈ ਸਾਰੇ ਗੈਸ ਸਟੇਸ਼ਨਾਂ ਨੂੰ ਖੁੱਲ੍ਹੇ ਰੱਖਣ ਲਈ ਕਿਹਾ ਗਿਆ ਸੀ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਲਈ ਪਬਲਿਕ ਸੇਫਟੀ ਮਿਨਿਸਟਰ ਦੇ ਦੁਆਰਾ ਦੱਸਿਆ ਗਿਆ ਸੀ। Our community center is getting overflowed with people who are losing their homes, losing everything that they know and love. It's just crazy. It goes further down into town. These people are, houses are underwater, completely destroyed. What little community centers we have and resources we have are being completely sucked dry. We have nowhere to house these people. We can't get out because the highway is closed. There's one small highway open, but they're even talking about closing that down. We have 2 more days of rain. It's supposed to freeze tonight. Things are getting worse. ਐਗਜ਼ਿਸ ਸ਼ਹਿਰ ਦੇ ਕੋਲ 50 ਬੱਚਿਆਂ ਦੇ ਸਮੇਤ ਫਸੇ 275 ਲੋਕਾਂ ਨੂੰ ਹੈਲੀਕਾਪਟਰ ਰਾਹੀਂ ਬਾਹਰ ਕੱਢਿਆ ਗਿਆ। ਹੈਲੀਕਾਪਟਰ ਰਾਹੀਂ ਬਚਾਅ ਕਾਰਜ ਅਜੇ ਵੀ ਜਾਰੀ ਨੇ। ਸੂਬੇ ਵਿਚਲੇ ਪ੍ਰਿੰਸਟਨ ਕਸਬੇ ਦੇ ਵਿੱਚ 290 ਘਰਾਂ ਦੇ ਵਸਨੀਕਾਂ ਨੂੰ ਬਾਹਰ ਕੱਢਿਆ ਜਾ ਚੁੱਕਿਆ, ਜਦਕਿ 100 ਹੋਰ ਅਲਰਟ ਤੇ ਨੇ। ਸ਼ਹਿਰ ਦੇ ਮੇਅਰ ਸਪੈਂਸਰ ਖੋਇਨ ਨੇ ਕਿਹਾ ਕਿ ਅੱਧੇ ਡਾਊਨਟਾਊਨ ਦੇ ਵਿੱਚ ਹੜ੍ਹ ਆ ਗਿਆ ਤੇ ਜ਼ਮੀਨੀ ਪੱਧਰ ਤੇ ਬਣੇ ਘਰਾਂ ਦੇ ਦਰਵਾਜ਼ਿਆਂ ਤੱਕ ਪਾਣੀ ਆ ਗਿਆ। ਓਕਨਾਗਨ ਅਤੇ ਸਿਮਿਲਖਿਮਨ ਦੇ ਵਿੱਚ 34 ਘਰਾਂ ਨੂੰ ਖਾਲੀ ਕਰਨ ਦੇ ਨਿਰਦੇਸ਼ ਦਿੱਤੇ ਗਏ। ਥਾਮਸਨ ਨਿਕੋਲਾ ਖੇਤਰ ਦੇ ਵਿੱਚ ਸਥਾਨਕ ਐਮਰਜੈਂਸੀ ਦੀ ਘੋਸ਼ਣਾ ਕੀਤੀ ਗਈ ਤੇ 50 ਤੋਂ ਵਧੇਰੇ ਵਿਅਕਤੀਆਂ ਨੂੰ ਘਰ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ। ਫਰੇਜ਼ਰ ਵੈਲੀ ਵਿੱਚ ਐਬਸਫੋਰਡ ਤੇ ਚਿਲਵਿਕ ਸ਼ਹਿਰਾਂ ਦੇ ਵਿੱਚ ਲੋਕਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। So emergency support services have been up and are up and running. There are 20 emergency support centers have been opened around the province.
Kamloops and Kelowna being the main ones. There will be the supports available to people to help them through this time. They will be working through with EMBC to ensure that they are able to access accommodation. Obviously, the first choice is always with family and friends, but if that's not available, then we'll be making sure that there is accommodation available to them in one of those evacuation centres. And as I said, Kamloops and Kelowna are the two main ones right now. I would first like to extend my condolences to the family of the person who lost their life on Highway 99. And I want to take this opportunity to ask anyone who is a witness to the event or believes their loved one is missing and has not yet been able to make contact to reach out to the Pemberton or Lillooet RCMP detachments. Today, we're providing an update on our response to the significant flooding and mudslides we're seeing across the southern half of the province. This has been an extreme weather event. And while the River Forecast Centre has issued 16 advisories since Saturday, and travelling warnings were continually issued by Dry BC, weather specialists have noticed that the impacts have been significantly greater than expected. Emergency Management BC is supporting local governments as we work together to get through this unprecedented rainfall. There are over 20 reception centres open around BC, and several states of local emergency and evacuation alerts and orders have been declared. While there were 3 landslide incidents cutting off traffic on our highways, all of those stranded motorists have now been rescued and taken to shelter and appropriate supports in nearby communities. Search and rescue teams and the RCMP have been sweeping impacted areas to make sure that no one has been left behind. People from Merritt have been evacuated to either Kamloops or Kelowna. We are seeing significant efforts to move healthcare patients and long-term care and assisted living residents out of flood areas safely. Hope is supporting about 1,100 evacuees with meals, and about 900 people have been sleeping at the church and the high school. And I want to thank the community for all that they are doing. While facilities are limited in Hope, EMBC is working with BC Wildfire Service to get food, water, cots, and blankets to people with their aircraft. Also in Hope, there's an access road being worked on right now that will soon reconnect Hope with the rest of the Lower Mainland. One of our key priorities is on making sure there's a flow of supplies so that people can buy food and essential goods in areas with flooded or damaged roads or railways. I'd like to take this opportunity to thank all the first responders, local governments, and volunteers who have been working around the clock, responding to the flooding and helping people in need. What we're seeing is a natural disaster. Our province continues to prepare our infrastructure and communities for future events, including work to overhaul the Emergency Program Act. But that said, multiple highways remain closed throughout BC, causing disruptions to travel. And I encourage everyone to be flexible with their travel plans. That said, now is not the time to travel or to travel through any areas affected by this emergency. जरा रुको ते सोचो जिन्ना उत्ते ये बीती है, जिन्हां नूं अपने घर खाली करने पे है, ਜਿਹੜੇ इस मौसम ਦੇ ਵਿਚਕਾਰ ਸੜਕਾਂ ਦੇ ਉੱਤੇ ਫਸੇ, ਉਹਨਾਂ ਦੇ ਉੱਤੇ ਕੀ ਬੀਤਦੀ ਹੋਣੀ ਹੈ, ਕਿਉਂਕਿ 50 ਬੱਚੇ ਵੀ ਨਾਲ ਸਨ। ਬੱਚਿਆਂ ਨੂੰ ਰੈਸਕਿਊ ਕਰਕੇ ਬਚਾਇਆ ਗਿਆ, ਹੈਲੀਕਾਪਟਰ ਰਾਹੀਂ ਬਚਾਇਆ ਗਿਆ ਤੇ ਅਚਨਚੇਤ ਅਜਿਹੇ ਹਾਲਾਤ ਬਣ ਗਏ। ਹਾਲਾਂਕਿ এনवायरमेंट ਕੈਨੇਡਾ ਦੇ ਵੱਲੋਂ ਲਗਾਤਾਰ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਇੰਨੀ ਵੱਡੇ ਹੜ੍ਹ ਤੇ ਇੰਨੀ ਵੱਡੀ ਮਾਤਰਾ ਦੇ ਵਿੱਚ ਲੋਕ ਸੜਕਾਂ ਤੇ ਫਸ ਜਾਣਗੇ, ਇਹ ਕਦੇ ਕਿਸੇ ਨੇ ਨਹੀਂ ਸੋਚਿਆ ਸੀ। ਇਸੇ ਕਰਕੇ ਹਰ ਸੰਭਵ ਮਦਦ ਦਿੱਤੀ ਜਾ ਰਹੀ ਹੈ ਮਿਊਨਿਸਪੈਲਿਟੀਜ਼ ਦੇ ਵੱਲੋਂ, ਪ੍ਰੋਵਿੰਸ ਦੇ ਵੱਲੋਂ ਤੇ ਖਾਸ ਕਰਕੇ ਫੈਡਰਲ ਸਰਕਾਰ ਦੇ ਵੱਲੋਂ। प्रधान मंत्री जस्टिन ट्रूडो वालों हर संभव मदद का भरोसा दिता गया। प्रधान मंत्री जस्टिन ट्रूडो ने बीसी के दक्षिणी तट के इलाके में मीह कारण बने हालातों ते फिक्र भी जाहिर किया। उन्होंने कहा कि मैरिट ते बीसी के होर इलाकों में हड़ां का सामना कर रहे लोग सुरक्षित रहन। उन्होंने कहा कि फैडरल सरकार सूबे की हर प्रकार की मदद के लिए तैयार है। उन्होंने कहा कि इस मुश्किल घड़ी के फैडरल सरकार सूबे के नाल है। Obviously, extremely concerned about the situation in British Columbia right now, and quite frankly, what hundreds of families are going through. Thousands of people affected across the province.
Extreme weather events. As a government, we've been liaising closely with the Government of British Columbia, providing supports in any way we can, and we will continue to be there. I'm supposed to be speaking with Premier Horgan a little later this evening to make sure that he knows what our ministers have been saying, which is we are there to help in any way, shape or form we possibly can. ਐਬਸਫੋਰਡ ਵਿੱਚ ਲੋਕਲ ਸਟੇਟ ਆਫ ਐਮਰਜੈਂਸੀ ਐਲਾਨ ਦਿੱਤੀ ਗਈ ਹੈ। ਐਬਸਫੋਰਡ ਦੇ ਇਲਾਕੇ ਵਿੱਚ ਕੁਝ ਘਰਾਂ ਨੂੰ ਖਾਲੀ ਕਰਨ ਦੇ ਨਿਰਦੇਸ਼ ਵੀ ਜਾਰੀ ਕੀਤੇ ਗਏ। ਮੇਅਰ ਹੈਨਰੀ ਬਰਾਊਨ ਨੇ ਐਮਰਜੈਂਸੀ ਦਾ ਐਲਾਨ ਵੀ ਕੀਤਾ। ਇਸ ਆਸਰੇ ਇਲਾਕੇ ਦੇ ਮਡ ਸਲਾਈਡਸ ਅਤੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਲੋਕਾਂ ਨੂੰ ਵਧੇਰੇ ਸਹਿਯੋਗ ਪ੍ਰਦਾਨ ਕੀਤਾ ਜਾ ਸਕਿਆ। एनवायरमेंट कैनेडा ने भी BC ਦੇ ਦੱਖਣੀ ਤੱਟ ਦੇ ਲਈ ਜਾਰੀ ਚੇਤਾਵਨੀਆਂ ਨੂੰ ਰੱਦ ਨਹੀਂ ਕੀਤਾ। ਵੀਕਐਂਡ ਦੇ ਦੌਰਾਨ ਇਲਾਕੇ ਵਿੱਚ 180 ਤੋਂ 250 mm ਤੱਕ ਬਾਰਿਸ਼ ਰਿਕਾਰਡ ਕੀਤੀ ਗਈ। ਚਲਾਵਕ ਸਕੂਲ ਡਿਸਟ੍ਰਿਕਟ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਅਤੇ ਹੜ੍ਹਾਂ ਦੇ ਖਤਰੇ ਦੇ ਕਾਰਨ ਸਾਰੇ ਸਕੂਲ ਵੀ ਬੰਦ ਕੀਤੇ ਗਏ। ਮਿਸ਼ਨ ਵਿੱਚ ਵੀ ਸਕੂਲ ਬੰਦ ਕਰ ਦਿੱਤੇ ਗਏ। ਅੱਜ ਵੀ ਕਈ ਸਕੂਲ ਬੰਦ ਰਹੇ। BC ਵਿੱਚ ਦੱਖਣੀ ਤੱਟ ਤੇ ਵੈਨਕੂਵਰ ਆਈਲੈਂਡ ਤੇ ਲਗਾਤਾਰ ਪੈਂਦੇ ਮੀਂਹ ਦੇ ਵਿਚਾਲੇ ਆਵਾਜਾਈ ਪ੍ਰਭਾਵਿਤ ਹੋਈ ਤੇ ਕਈ ਨਿਵਾਸੀ ਡਿਸਪਲੇਸ ਹੋ ਗਏ। ਕਈ ਜਗ੍ਹਾ ਹਾਈਵੇ ਬੰਦ ਹੋ ਗਏ ਤੇ ਇਸ ਤੋਂ ਇਲਾਵਾ ਕਈ ਥਾਵਾਂ ਤੇ ਹੜ੍ਹ ਜਿਹੇ ਹਾਲਾਤ ਬਣੇ। ਸਿਟੀ ਆਫ ਐਬਸਫੋਰਡ ਦੇ ਵੱਲੋਂ ਇੱਕ ਰੀਕ੍ਰੀਏਸ਼ਨ ਸੈਂਟਰ ਨੂੰ ਪੀੜਤਾਂ ਦੇ ਲਈ ਖੋਲ੍ਹਿਆ ਗਿਆ ਜਿੱਥੇ ਘਰਾਂ ਅਤੇ ਇਲਾਕਿਆਂ ਨੂੰ ਇਵੈਕੂਏਟ ਕਰਕੇ ਲੋਕ ਪਹੁੰਚ ਸਕਦੇ ਸਨ। ਇਸ ਦੇ ਵਿੱਚ ਐਮਰਜੈਂਸੀ ਆਪਰੇਸ਼ਨ ਸੈਂਟਰ ਵੱਲੋਂ ਨਿੱਘਾ ਰੱਖਣ ਵਾਲਾ ਇਲਾਕਾ ਅਤੇ ਐਮਰਜੈਂਸੀ ਸੇਵਾਵਾਂ ਪ੍ਰਦਾਨ ਕਰਨ ਦਾ ਪ੍ਰਬੰਧ ਕੀਤਾ ਗਿਆ। ਸਿਟੀ ਨੇ ਇਹ ਵੀ ਦੱਸਿਆ ਕਿ ਕਈ ਥਾਵਾਂ ਤੇ ਮਡ ਸਲਾਈਡਸ ਦੇ ਕਾਰਨ ਰਾਹਗੀਰ ਵੀ ਫਸੇ ਤੇ ਅਜਿਹੇ ਲੋਕ ਇਸ ਸੈਂਟਰ ਤੱਕ ਪਹੁੰਚ ਕਰ ਸਕਦੇ ਸੀ। ਰਾਹਾਂ ਵਿੱਚ ਫਸੇ ਅਤੇ ਘਰਾਂ ਨੂੰ ਖਾਲੀ ਕਰਨ ਦੇ ਲਈ ਮਜਬੂਰ ਹੋਏ ਲੋਕਾਂ ਨੂੰ ਇਸ ਸੈਂਟਰ ਦੇ ਵਿੱਚ ਸ਼ੈਲਟਰ ਪ੍ਰਦਾਨ ਕੀਤਾ ਗਿਆ। Earlier this morning, we expanded the Sumas Prairie evacuation order. Approximately 1,100 homes are now impacted. We are grateful for the support from Chilliwack Fire and Police who are supporting the flooding from the Chilliwack side, and our first responders and staff here at the city who are doing everything that we can to minimize the impact of the flooding. I've talked to the mayor of Chilliwack. They are giving us all of the support that we need, and we're grateful for that. The closure of Highway 1 in Abbotsford has made a significant impact on individuals trying to go between Abbotsford and Chilliwack. The flooding and mudslides have left a number of people displaced. Family and friends are pitching in to help, and more than 80 families have checked into our reception center. The reception center in Abbotsford has moved to TradeX at the Abbotsford Airport to expand our support and provide a warm space for people, and there's also a reception center in Chilliwack. This is an uncertain and scary time for people who are affected. They don't understand what's happening and what the future will be, but there's concerns for their health, their pets, and their families. Our emergency services team is helping to connect people to support. If they need prescription refills, we encourage them to go to a walk-in clinic, primary care center. Our first priority is for the safety of Abbotsford residents. All city resources are engaged in mitigating these emergencies, including Abbotsford Police, Fire Rescue, Engineering, and Public Works. ਇਸੇ ਦਰਮਿਆਨ ਫਰੇਜ਼ਰ ਵੈਲੀ ਰੀਜਨਲ ਡਿਸਟ੍ਰਿਕਟ ਨੇ ਸੀਵਰੇਜ ਸਿਸਟਮ ਤੇ ਭਾਰੀ ਦਬਾਅ ਹੋਣ ਦੀ ਵੀ ਗੱਲ ਕਹੀ ਤੇ ਵਸਨੀਕਾਂ ਨੂੰ ਸਥਿਤੀ ਵਿੱਚ ਸੁਧਾਰ ਹੋਣ ਤੱਕ ਗੈਰ ਜ਼ਰੂਰੀ ਉਦੇਸ਼ਾਂ ਲਈ ਪਾਣੀ ਦੀ ਵਰਤੋਂ ਨਾ ਕਰਨ ਦੇ ਲਈ ਕਿਹਾ ਗਿਆ। ਪਾਣੀ ਦੇ ਵੱਧਦੇ ਪੱਧਰ ਨੂੰ ਦੇਖਦਿਆਂ ਨਨਾਇਮੋ ਵਿੱਚ ਕਈ ਥਾਵਾਂ ਨੂੰ ਖਾਲੀ ਕਰਨ ਦੇ ਲਈ ਕਿਹਾ ਗਿਆ। ਕਈ ਥਾਵਾਂ ਖਾਲੀ ਕੀਤੀਆਂ ਗਈਆਂ, ਕਈ ਘਰਾਂ ਨੂੰ ਇਵੈਕੂਏਟ ਕੀਤਾ ਗਿਆ, ਪਰ ਇਸ ਦੇ ਨਾਲ-ਨਾਲ 1 ਲੱਖ ਤੋਂ ਵਧੇਰੇ ਲੋਕ ਬਿਜਲੀ ਤੋਂ ਬਿਨਾਂ ਹਨ। ਪ੍ਰੋਵਿੰਸ ਦੇ ਵਿੱਚ 1 ਲੱਖ ਤੋਂ ਵਧੇਰੇ ਗ੍ਰਾਹਕਾਂ ਨੂੰ ਬਿਜਲੀ ਕੱਟ ਦਾ ਵੀ ਸਾਹਮਣਾ ਕਰਨਾ ਪਿਆ। ਜਾਣਕਾਰੀ ਦੇ ਮੁਤਾਬਿਕ ਇਸ ਤੋਂ ਲੋਅਰ ਮੇਨਲੈਂਡ, ਸਨਸ਼ਾਈਨ ਕੋਸਟ ਖੇਤਰ, ਦੱਖਣੀ ਵੈਨਕੂਵਰ ਆਈਲੈਂਡ ਸਮੇਤ ਹੋਰ ਕਈ ਇਲਾਕੇ ਪ੍ਰਭਾਵਿਤ ਹੋਏ। BC ਹਾਈਡਰੋ ਦੇ ਬੁਲਾਰੇ ਕਾਇਲ ਡੋਨਾਲਡਸਨ ਨੇ ਕਿਹਾ ਕਿ ਹੋਪ ਖੇਤਰ ਦੇ ਵਿੱਚ ਤੇਜ਼ ਮੀਂਹ ਨੇ ਸਾਡੇ ਕੁਝ ਬੁਨਿਆਦੀ ਢਾਂਚੇ ਨੂੰ ਨਸ਼ਟ ਕੀਤਾ। ਉਹਨਾਂ ਕਿਹਾ ਕਿ ਸਾਡੇ ਅਮਲੇ ਲਈ ਪਹੁੰਚਣਾ ਬਹੁਤ ਮੁਸ਼ਕਿਲ ਹੈ, ਢਲਾਨਾਂ ਬਹੁਤ ਖਤਰਨਾਕ ਨੇ ਤੇ ਮੌਸਮ ਅਨੁਕੂਲ ਨਹੀਂ ਹੈ ਤੇ ਨਾਲ-ਨਾਲ ਨੈਟਵਰਕ ਡਾਊਨ ਦਾ ਵੀ ਸਾਹਮਣਾ ਕਰਨਾ ਪਿਆ। ਇਸੇ ਦਰਮਿਆਨ ਬਹੁਤ ਸਾਰੇ ਵਿਅਕਤੀਆਂ ਦਾ ਮੋਬਾਈਲ ਨੈਟਵਰਕ ਡਾਊਨ ਰਿਹਾ। ਟੈਲੀਕਾਮ ਕੰਪਨੀ ਬੈਲ ਨੇ ਇੱਕ ਬਿਆਨ ਦੇ ਵਿੱਚ ਮਲਟੀਪਲ ਫਾਈਬਰ ਕੱਟਸ ਰਾਹੀਂ ਕੁਝ ਗ੍ਰਾਹਕਾਂ ਨੂੰ ਨੈਟਵਰਕ ਦੀ ਸਮੱਸਿਆ ਹੋਣ ਦੀ ਗੱਲ ਵੀ ਆਖੀ। ਹੁਣ ਇਸ ਦੇ ਨਾਲ-ਨਾਲ ਹੋਪ ਸ਼ਹਿਰ ਵਿੱਚ ਹੜ੍ਹ ਆਉਣ ਦੇ ਕਾਰਨ ਟ੍ਰਾਂਸ ਮਾਊਂਟੇਨ ਪਾਈਪਲਾਈਨ ਨੂੰ ਅਸਥਾਈ ਤੌਰ ਤੇ ਬੰਦ ਕੀਤਾ ਗਿਆ ਤੇ ਲੋਅਰ ਮੇਨਲੈਂਡ ਦੇ ਵਿੱਚ ਪਾਈਪਲਾਈਨ ਪ੍ਰੋਜੈਕਟ ਦੇ ਨਿਰਮਾਣ ਨੂੰ ਰੋਕ ਦਿੱਤਾ ਗਿਆ।
ਕੈਨੇਡੀਅਨ ਪੈਸੀਫਿਕ ਸੀਪੀ ਰੇਲਵੇ ਦੇ ਬੁਲਾਰੇ ਨੇ ਕਿਹਾ ਕਿ ਹੜ੍ਹ ਦੇ ਕਾਰਨ ਹੋਪ ਦੇ ਉੱਤਰ ਵੱਲ ਟਰੈਕ ਵੀ ਟੁੱਟ ਗਿਆ। ਇੱਕ CN ਰੇਲ ਗੱਡੀ ਪਟੜੀ ਤੋਂ ਉਤਰ ਗਈ, ਪਰ ਕਿਸੇ ਦੇ ਜ਼ਖਮੀ ਹੋਣ ਦੀ ਸੂਚਨਾ ਨਹੀਂ ਮਿਲੀ। ਹਾਈਵੇ ਉੱਪਰ ਕਈ ਥਾਵਾਂ ਤੇ ਸੜਕ ਧੱਸਣ ਦੇ ਨਾਲ ਪ੍ਰੋਵਿੰਸ ਦਾ ਰੋਡ ਰਾਹੀਂ ਕੈਨੇਡਾ ਦੇ ਬਾਕੀ ਹਿੱਸਿਆਂ ਦੇ ਨਾਲੋਂ ਸੰਪਰਕ ਟੁੱਟ ਗਿਆ। ਹੁਣ এনवायरमेंट ਕੈਨੇਡਾ ਦੇ ਵੱਲੋਂ ਲਗਾਤਾਰ ਚੇਤਾਵਨੀਆਂ ਤੇ ਇਨਫੋਰਮੇਸ਼ਨ ਜਾਰੀ ਕੀਤੀ ਜਾ ਰਹੀ ਹੈ। এনवायरमेंट ਕੈਨੇਡਾ ਦੇ ਵੱਲੋਂ ਹੁਣ ਅਲਬਰਟਾ ਨਿਵਾਸੀਆਂ ਨੂੰ ਵੀ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਦੇ ਝੱਖੜ ਦੇ ਲਈ ਤਿਆਰ ਰਹਿਣ ਦੇ ਲਈ ਕਿਹਾ। ਵਿਭਾਗ ਦੇ ਵੱਲੋਂ ਪ੍ਰੋਵਿੰਸ ਦੇ ਵਿੱਚ ਭਾਰੀ ਬਰਫ਼ਬਾਰੀ ਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ। ਜੈਸਪਰ ਬੈਂਫ ਦੇ ਨਜ਼ਦੀਕ ਜਿਹੜਾ ਹਾਈਵੇ 93 ਹੈ, ਉਹਦੇ ਨਾਲ ਮੰਗਲਵਾਰ ਸਵੇਰ ਤੱਕ 60 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਸੰਭਾਵਨਾ ਦੱਸੀ ਗਈ ਸੀ ਤੇ ਡਰਾਈਵਰਜ਼ ਨੂੰ ਸਥਿਤੀਆਂ ਵਿੱਚ ਸੁਧਾਰ ਹੋਣ ਤੱਕ ਗੈਰ ਜ਼ਰੂਰੀ ਯਾਤਰਾ ਨੂੰ ਮੁਲਤਵੀ ਕਰਨ ਬਾਰੇ ਕਿਹਾ ਜਾ ਰਿਹਾ ਹੈ। ਸਾਹ ਲੈਣ ਸੰਬੰਧੀ ਬਿਮਾਰੀਆਂ ਤੋਂ ਪੀੜਤ ਲੋਕਾਂ ਨੂੰ ਹਾਲਾਤ ਠੀਕ ਹੋਣ ਤੱਕ ਬਾਹਰੀ ਗਤੀਵਿਧੀਆਂ ਤੋਂ ਬਚਣ ਦੀ ਸਲਾਹ ਦਿੱਤੀ ਜਾ ਰਹੀ ਹੈ। The floodwaters that were starting to migrate their way into the east side of the Sumas Prairie, that's all water that's come north from the Nooksack River, so spilled over the Canada-US border. That's what affected Huntington Village and the West Sumas Prairie yesterday, and that water just wants to keep working its way north and west, and eventually will find its way into the Fraser River. The access issues were fairly unique with the highway being closed down last night, and we ended up with approximately 5,000 cars stranded on a fairly large section of the freeway. Search and rescue from Central Valley Search and Rescue coordinated with Abbotsford Police and Fire, and they performed numerous rescues along the freeway. But that caused a problem with this latest evacuation order, is that we weren't able to bring those folks west. So what we decided to do is we reached out to Chilliwack quickly in the wee hours of the morning. We have one of our chief officers from Abbotsford Fire was able to make his way over, and he's in unified command there with Chilliwack Fire, Chilliwack RCMP. We actually have APD members there, Abbotsford Police Department members there, working collaboratively with Chilliwack SAR. That was all supported by Emergency Management BC, so we made that phone call, made a bunch of those calls 3-4 in the morning to get that process started. ਤੇ ਦੂਜੇ ਪਾਸੇ ਵਿਭਾਗ ਦੇ ਮੁਤਾਬਿਕ ਵਿਅਕਤੀਆਂ ਨੂੰ ਖੰਘ, ਗਲੇ ਵਿੱਚ ਖਾਰਿਸ਼, ਸਿਰ ਦਰਦ ਜਾਂ ਸਾਹ ਚੜ੍ਹਨ ਆਦਿ ਵਰਗੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। এনवायरमेंट ਕੈਨੇਡਾ ਨੇ ਕਿਹਾ ਕਿ ਐਡਮਿੰਟਨ ਇਲਾਕੇ ਵਿੱਚ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਸੰਭਾਵਨਾ। ਐਡਮਿੰਟਨ ਵਿੱਚ ਪਹਿਲੀ ਬਰਫ਼ਬਾਰੀ ਹੋਵੇਗੀ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਬਰਫ਼ਬਾਰੀ ਤੋਂ ਇਲਾਵਾ 70 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਉੱਤਰੀ ਹਵਾਵਾਂ ਪੂਰਬੀ ਅਲਬਰਟਾ ਦੇ ਕੁਝ ਹਿੱਸਿਆਂ ਦੇ ਵਿੱਚ ਸ਼ੁਰੂ ਹੋ ਗਈਆਂ ਅਤੇ ਇਹ ਜਾਰੀ ਰਹਿਣਗੀਆਂ। এনवायरमेंट ਕੈਨੇਡਾ ਦੇ ਅਨੁਸਾਰ ਪ੍ਰੋਵਿੰਸ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਸ਼ੁਰੂ ਵੀ ਹੋਈ ਹੈ ਤੇ ਬਰਫ਼ ਜੰਮਣ ਦੇ ਕਾਰਨ ਲੋਕਾਂ ਨੂੰ ਹੋਰ ਦਿੱਕਤ ਵੀ ਹੋ ਸਕਦੀ ਹੈ, ਕਿਉਂਕਿ ਬਰਫ਼ ਤੋਂ ਬਾਅਦ ਥੋੜਾ ਜਿਹਾ ਮੌਸਮ ਸਹੀ ਹੋਣ ਦੀ ਸੰਭਾਵਨਾ ਵੀ ਦੱਸੀ ਜਾ ਰਹੀ ਹੈ ਤੇ ਸੂਰਜ ਦੇ ਕਰਕੇ ਬਲੈਕ ਆਈਸ ਵੀ ਹੋ ਸਕਦੀ ਹੈ। 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦਾ ਵੀ ਅਨੁਮਾਨ ਲਗਾਇਆ ਗਿਆ। এনवायरमेंट ਕੈਨੇਡਾ ਨੇ ਚੇਤਾਵਨੀ ਦਿੱਤੀ ਕਿ ਤੇਜ਼ ਹਵਾਵਾਂ ਦੇ ਨਾਲ ਇਮਾਰਤਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ। ਸੋ ਤੇਜ਼ ਹਵਾਵਾਂ ਅਸੀਂ ਪਿਛਲੇ ਸਾਲ ਵੀ ਅਲਬਰਟਾ ਦੇ ਵਿੱਚ ਦੇਖੀਆਂ ਕਿ ਕਿਸ ਤਰ੍ਹਾਂ ਤੇਜ਼ ਹਵਾਵਾਂ ਨੇ ਕਾਰਾਂ ਨੂੰ ਨੁਕਸਾਨ ਪਹੁੰਚਾਇਆ, ਘਰਾਂ ਦੀਆਂ ਛੱਤਾਂ ਨੂੰ ਨੁਕਸਾਨ ਪਹੁੰਚਾਇਆ, ਘਰਾਂ ਦੀਆਂ ਵਿੰਡੋਜ਼ ਨੂੰ ਨੁਕਸਾਨ ਪਹੁੰਚਾਇਆ। ਅਜੇ ਤੱਕ ਉਸ ਨੁਕਸਾਨ ਦੀ ਭਰਪਾਈ ਨਹੀਂ ਹੋਈ ਹੈ। ਹੁਣ BC ਦੇ ਵਿੱਚ ਜਿਸ ਤਰ੍ਹਾਂ ਦੇ ਤੂਫਾਨ ਆਏ ਆ, BC ਦੇ ਵਿੱਚ ਹੜ੍ਹ ਆਏ ਆ ਤੇ BC ਦੇ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ। ਇਸ ਤਰ੍ਹਾਂ ਦੇ ਹੜ੍ਹ ਕਾਫੀ ਟਾਈਮ ਬਾਅਦ ਦੇਖਣ ਨੂੰ ਮਿਲਿਆ। ਹਰ ਸਾਲ ਜਦੋਂ ਇੱਥੇ ਪੁਲ ਟੁੱਟਿਆ ਸੀ, ਵਾਈਟ ਰੌਕ ਦੇ ਵਿੱਚ ਪੁਲ ਟੁੱਟਿਆ ਸੀ, ਤਾਂ ਉਹਨੂੰ ਬਣਾਉਣ ਦੇ ਵਿੱਚ, ਬ੍ਰਿਜ ਨੂੰ ਬਣਾਉਣ ਦੇ ਲਈ ਕਈ ਸਾਲਾਂ ਦਾ ਇੰਤਜ਼ਾਰ ਕਰਨਾ ਪਿਆ ਸੀ ਤੇ ਕਈ ਟੈਕਸ ਪੇਅਰਾਂ ਦਾ ਪੈਸਾ ਵੀ ਉਸ ਦੇ ਉੱਤੇ ਲੱਗਿਆ ਸੀ। ਚਾਹੇ ਪ੍ਰੋਵਿੰਸ਼ੀਅਲ ਸਰਕਾਰ, ਮਿਊਨਿਸਪਲ ਸਰਕਾਰ ਤੇ ਫੈਡਰਲ ਸਰਕਾਰ ਦੇ ਵੱਲੋਂ ਸਹਾਇਤਾ ਲਗਾਤਾਰ ਦਿੱਤੀ ਜਾ ਰਹੀ ਹੈ, ਪਰ ਮੌਸਮ ਦੀਆਂ ਤਬਦੀਲੀਆਂ ਦੇ ਕਾਰਨ ਇਹ ਸਭ ਕੁਝ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਦੇ ਕਾਰਨ ਸਭ ਕੁਝ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਯਾਦ ਹੋਣਾ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਰੋਮ ਵਿੱਚ G20 ਸੰਮੇਲਨ ਦੇ ਵਿੱਚ ਪਹੁੰਚੇ ਹੋਏ ਸੀ। ਉਹਨਾਂ ਦੇ ਵਿੱਚ ਜਲਵਾਯੂ ਸੰਮੇਲਨ ਵੀ ਹੋਇਆ ਸੀ। ਜਲਵਾਯੂ ਸੰਮੇਲਨ COP26 ਦੇ ਨਾਮ ਤੋਂ ਹੋਇਆ ਸੀ ਤੇ ਉਹਨਾਂ ਨੇ ਉਸ ਸਮੇਂ ਵੀ ਨੋਟ ਕੀਤਾ ਸੀ ਕਿ ਕੈਨੇਡਾ ਉਹਨਾਂ ਦੇਸ਼ਾਂ ਵਿੱਚੋਂ ਇੱਕ ਸੀ ਜੋ ਜਲਵਾਯੂ ਤਬਦੀਲੀ ਦੇ ਨਾਲ ਨਜਿੱਠਣ ਲਈ ਵਧੇਰੇ ਅਭਿਲਾਸ਼ੀ ਯੋਜਨਾ ਚਾਹੁੰਦੇ ਨੇ। ਪਰ ਕੀ ਇਕੱਲੀਆਂ ਯੋਜਨਾਵਾਂ ਹੀ ਖਾਲੀ ਕੰਮ ਕਰਨਗੀਆਂ ਜਾਂ ਨਹੀਂ ਕੰਮ ਕਰਨਗੀਆਂ? ਕਿਉਂਕਿ ਜਦੋਂ ਦੂਜੇ ਪਾਸੇ ਅਸੀਂ ਦੂਜੇ ਦੇਸ਼ਾਂ ਵੱਲ ਦੇਖਦੇ ਹਾਂ, ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ, ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ, ਇਹ ਉੱਥੇ ਨਹੀਂ ਪਹੁੰਚੇ ਸੀ, ਉਸ ਸੰਮੇਲਨ ਦੇ ਵਿੱਚ ਨਹੀਂ ਪਹੁੰਚੇ ਸੀ। G20 ਦੇ 1/4 ਨੇਤਾਵਾਂ ਨੇ ਹਫ਼ਤੇ ਦੇ ਅੰਤ ਦੇ ਵਿੱਚ ਸਮਾਗਮ ਛੱਡ ਦਿੱਤਾ ਸੀ ਤੇ ਪ੍ਰਧਾਨ ਮੰਤਰੀ ਨੇ ਕਿਹਾ ਸੀ
ਕਿ ਕੋਲੇ ਤੇ ਸ਼ੁੱਧ ਜ਼ੀਰੋ ਨਿਕਾਸੀ ਤੇ ਭਾਸ਼ਾ ਨੂੰ ਪ੍ਰਭਾਵਿਤ ਕੀਤਾ ਗਿਆ। ਟਰੂਡੋ ਨੇ ਕਿਹਾ ਕਿ ਇਹ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਲਈ ਕੈਨੇਡਾ ਸਾਡੇ ਨਾਲ ਸਹਿਯੋਗੀਆਂ ਦੇ ਨਾਲ ਜ਼ੋਰ ਦੇ ਕੇ ਕੰਮ ਕਰਦਾ ਹੈ। ਉਹਨਾਂ ਨੇ ਕਿਹਾ ਕਿ ਅੱਜ ਟੇਬਲ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ, ਜਿੰਨਾ ਸੰਭਵ ਹੋ ਸਕੇ ਸਾਰਿਆਂ ਨੂੰ ਸਹਿਮਤੀ ਦਿਖਾਉਣੀ ਚਾਹੀਦੀ ਸੀ, ਪਰ ਅਸੀਂ ਸਾਰਿਆਂ ਲਈ ਬਿਹਤਰ ਭਵਿੱਖ ਲਈ ਲੜਦੇ ਰਹਾਂਗੇ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਬਿਹਤਰ ਭਵਿੱਖ ਆਵੇਗਾ, ਨੈਟ ਜ਼ੀਰੋ ਐਮਿਸ਼ਨ ਤੇ ਜਾਵਾਂਗੇ। ਅਲਬਰਟਾ ਦੇ ਵਿੱਚ ਕੱਲ ਪਹੁੰਚੇ ਹੋਏ ਸੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ। ਉਹਨਾਂ ਨੇ ਅਲਬਰਟਾ ਸਰਕਾਰ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਨੈਟ ਜ਼ੀਰੋ ਐਮਿਸ਼ਨ ਤੱਕ ਪਹੁੰਚ ਕੀਤੀ ਜਾਵੇਗੀ, ਪ੍ਰੋਵਿੰਸਸ ਦੇ ਨਾਲ ਰਲ ਕੇ ਨੈਟ ਜ਼ੀਰੋ ਤੱਕ ਐਮਿਸ਼ਨ ਤੱਕ ਪਹੁੰਚ ਕੀਤੀ ਜਾਵੇਗੀ। ਪਰ ਇਹ ਕਿਸ ਤਰ੍ਹਾਂ ਸੰਭਵ ਹੋ ਸਕਦਾ ਹੈ? ਕੀ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਜਾਂ ਸਾਡੀ ਖੁਦ ਦੀ ਵੀ ਇੱਕ ਨਿੱਜੀ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ? ਸਾਨੂੰ ਸਭ ਨੂੰ ਇੱਕ ਟੇਬਲ ਦੇ ਉੱਤੇ ਆਉਣਾ ਹੋਵੇਗਾ, ਸਾਨੂੰ ਸਭ ਨੂੰ ਆਪਣੇ ਆਲੇ ਦੁਆਲੇ ਦੀ ਫਿਕਰ ਜਤਾਉਣੀ ਹੋਵੇਗੀ, ਸਾਨੂੰ ਸਭ ਨੂੰ ਰਲ ਮਿਲ ਕੇ ਵਾਤਾਵਰਣ ਦੇ ਪ੍ਰਤੀ ਸੁਚੇਤ ਹੋਣਾ ਹੋਵੇਗਾ, ਸਾਨੂੰ ਆਉਣ ਵਾਲੀਆਂ ਜਨਰੇਸ਼ਨ ਨੂੰ ਸੁਚੇਤ ਕਰਨਾ ਪਵੇਗਾ। ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਹਾਲਾਤ ਬਦਲਦੇ ਦੇਖ ਰਹੇ ਹਾਂ, ਜਿਸ ਤਰ੍ਹਾਂ ਦੇ ਨਾਲ ਗਲੇਸ਼ੀਅਰ ਪਿਘਲ ਰਹੇ ਨੇ, ਜਿਸ ਤਰ੍ਹਾਂ ਦੇ ਨਾਲ ਅੱਗਾਂ ਲੱਗ ਰਹੀਆਂ ਨੇ, ਜਿਸ ਤਰ੍ਹਾਂ ਦੇ ਨਾਲ ਹੜ੍ਹ ਆ ਰਹੇ ਨੇ, ਜਿਸ ਤਰ੍ਹਾਂ ਦੇ ਨਾਲ ਸਨੋ ਪੈ ਰਹੀ ਹੈ, ਤੂਫਾਨ ਆ ਰਹੇ ਨੇ, ਉਸ ਤਰ੍ਹਾਂ ਦੇ ਨਾਲ ਜੇ ਇਸ ਤਰ੍ਹਾਂ ਦਾ ਮੌਸਮ ਦੇ ਵਿੱਚ ਹਾਲਾਤ ਰਹੇ ਤਾਂ ਸਾਨੂੰ ਹਰ ਸਾਲ ਗਰਮੀਆਂ ਦੇ ਵਿੱਚ ਅੱਗਾਂ ਦਾ ਸਾਹਮਣਾ ਤੇ ਬਾਰਿਸ਼ ਦੇ ਵਿੱਚ ਸਾਨੂੰ ਹੜ੍ਹਾਂ ਦਾ ਸਾਹਮਣਾ ਕਰਨਾ ਪੈ ਸਕਦਾ, ਜੋ ਅਸੀਂ ਕਈ ਸਾਲਾਂ ਤੱਕ ਨਹੀਂ ਦੇਖਿਆ। ਜਦੋਂ ਦੇ ਅਸੀਂ ਇਸ ਧਰਤੀ ਤੇ ਜਨਮ ਲਿਆ, ਇਸ ਤਰ੍ਹਾਂ ਦੇ ਹਾਲਾਤ ਕਦੇ ਵੀ ਨਹੀਂ ਹੋਏ ਜਿਸ ਤਰ੍ਹਾਂ ਦੇ ਇਸ ਸਮੇਂ ਬਦਲ ਰਹੇ ਨੇ। ਇਸ ਸਮੇਂ ਹਾਲਾਤ ਬਹੁਤ ਬਦਲ ਰਹੇ ਨੇ। ਜਦੋਂ ਵੀ ਕੋਈ ਚੇਤਾਵਨੀ ਜਾਰੀ ਕੀਤੀ ਜਾਂਦੀ ਹੈ, ਉਸ ਚੇਤਾਵਨੀ ਦੇ ਮੱਦੇਨਜ਼ਰ ਧਿਆਨ ਦੇ ਨਾਲ ਸੜਕਾਂ ਦੇ ਉੱਤੇ ਜਾਇਆ ਜਾਵੇ, ਬਾਹਰ ਜਾਇਆ ਜਾਵੇ। ਅਲਰਟ ਅਜੇ ਵੀ ਕੀਤਾ ਜਾ ਰਿਹਾ, ਅਜੇ ਵੀ ਕਿਹਾ ਜਾ ਰਿਹਾ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਨੋ ਕਾਰਨ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਮੀਂਹ ਦੇ ਕਾਰਨ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸੇ ਕਰਕੇ ਲੋਕ ਚੇਤਾਵਨੀ ਦੇਖ ਕੇ ਪਹਿਲਾਂ ਆਪਣੇ ਚਾਹੇ ਖਬਰਾਂ ਸੁਣ ਕੇ ਜਾਂ ਰੇਡੀਓ ਸੁਣ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਚੀਜ਼ ਜਿਹੜੀ ਹੈ ਸੁਣ ਕੇ ਉਹ ਬਾਹਰ ਜਾ ਸਕਦੇ ਨੇ, ਘਰ ਤੋਂ ਬਾਹਰ ਜਾ ਸਕਦੇ ਨੇ, ਆਪਣੇ ਨਿਰਣੇ ਲੈ ਸਕਦੇ ਨੇ। ਕਿਸ ਤਰ੍ਹਾਂ ਦੇ ਨਾਲ ਅਸੀਂ ਆਪਣਾ ਟਰੈਵਲ ਪਲਾਨ ਕਰਨਾ, ਇਸ ਤਰ੍ਹਾਂ ਦੇ ਨਾਲ ਜਾ ਸਕਦੇ ਨੇ ਤਾਂ ਕਿ ਸੁਰੱਖਿਅਤ ਰਿਹਾ ਜਾ ਸਕੇ। ਤੇ ਨਾਲ ਜਦੋਂ ਵੀ ਇਸ ਚੇਤਾਵਨੀਆਂ ਨੂੰ ਜਾਰੀ ਕੀਤਾ ਜਾਂਦਾ, ਚੇਤਾਵਨੀ ਨੂੰ ਧਿਆਨ ਨਾਲ ਸੁਣਿਆ ਜਾਵੇ ਕਿ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਇਹ ਚੇਤਾਵਨੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਅਸੀਂ ਤੁਹਾਡੇ ਤੱਕ ਚੇਤਾਵਨੀਆਂ ਤੇ ਨਾਲ ਖਬਰਾਂ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ ਟੀਵੀ ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।